Minister Tugandhat announced new funding to enhance the UK's capability to tackle pro-Khalistan extremism. It said £95,000 investment, ਜਿਹੜਾ 1 ਕਰੋੜ ਬਣਦਾ will enhance the government's understanding of the threat posed by pro-Khalistan extremism, complementing the joint work already underway between UK and India through Joint Extremism Task Force. Announcement comes amid growing concern in India over increasing activities of pro-Khalistani elements in UK. तो ब्रिटिश मिनिस्टर कह रहा है कि जी असी जॉइंट टास्क फोर्स बनाई है एक्सट्रीमिज्म ਲਈ भी खालिस्तान ਦੇ माइग्रेशन ਲਈ भी और इंडिया कह रहा है कि भी ਜਿਹੜੇ ਉੱਥੇ ਐਕਟਿਵ ਨੇ ਆਵਾਜ਼ ਚੁੱਕਦੇ ਨੇ ਉਹਨਾਂ ਨੂੰ ਇੰਡੀਆ ਭੇਜੋ। ਐਕਸਟ੍ਰੀਮਿਜ਼ਮ ਵਿਚਾਰਾਂ ਦੇ ਵਿੱਚ ਹੀ ਕਿਸੇ ਨੂੰ ਰੈਡੀਕਲ ਕਹਿ ਦਿਓ, ਐਕਸਟ੍ਰੀਮਿਸਟ ਕਹਿ ਦਿਓ ਕਿ ਇਹ ਫੰਡ ਈਵਨ ਜਿਹੜੇ ਪੀਸਫੁਲ ਤਰੀਕੇ ਨਾਲ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ ਉਹਨਾਂ ਨੂੰ ਦਬਾਉਣ ਲਈ ਹੈ। दर्शकों ब्रेक तो बाद थोड़ा सब का भरपूर स्वागत है। सो व्यूअर्स गलबात करन जा रहे हैं कि यूके ਦਾ ਸਿਕਿਉਰਿਟੀ ਮਿਨਿਸਟਰ ਅੱਜ ਕੱਲ੍ਹ ਭਾਰਤ ਦੇ 3 ਰੋਜ਼ਾ ਦੌਰੇ ਤੇ ਆਇਆ ਹੋਇਆ ਹੈ ਔਰ ਨਵੀਂ ਦਿੱਲੀ ਵਿੱਚ ਉਸਨੇ ਭਾਰਤੀ ਵਿਦੇਸ਼ ਮੰਤਰੀ ਅਤੇ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਨੂੰ ਮਿਲਣ ਤੋਂ ਬਾਅਦ ਕਿਹਾ ਹੈ ਕਿ ਯੂਕੇ ਬਜਟ ਵਿੱਚ 95,000 ਪਾਉਂਡ ਦਾ ਜਿਹੜਾ ਫੰਡ ਹੈ ਉਹ ਰੱਖ ਰਹੇ ਹਨ ਤਾਂ ਕਿ ਖਾਲਿਸਤਾਨ ਪੱਖੀ ਅੱਤਵਾਦ ਨੂੰ ਨੱਥ ਪਾਈ ਜਾ ਸਕੇ। ਸੋ ਵਿਊਅਰਸ ਇਉਂ ਜਾਪਦਾ ਹੈ ਕਿ ਯੂਕੇ ਸਰਕਾਰ ਭਾਰਤ ਦੀਆਂ ਉਂਗਲਾਂ ਤੇ ਨੱਚ ਰਹੀ ਹੈ ਔਰ ਯੂਕੇ ਸਮੇਤ ਹੋਰ ਮੁਲਕਾਂ ਵਿਚਲੇ ਜਿਹੜੇ ਡਿਪਲੋਮੈਟਿਕ ਪੋਸਚਰ ਦੇ ਜਿਹੜੇ ਮਾਇਨੇ ਕੀ ਹਨ ਇਸ ਸੰਬੰਧੀ ਸਾਨੂੰ ਯੂਕੇ ਤੋਂ ਸਾਡੇ ਬਹੁਤ ਹੀ ਸੂਝਵਾਨ ਜਿਹੜੇ ਵਿਊਅਰ ਨੇ ਸਵਿੰਦਰ ਸਿੰਘ ਥਾਂਦੀ ਜੀ ਹੋਰਾਂ ਨੇ ਸਾਨੂੰ ਲਿਖਤ ਭੇਜੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਨੇ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣਨ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਵਿਚਾਰਾਂ ਨੇ? देखो यूके ਦਾ ਸਿਕਿਉਰਿਟੀ ਮਿਨਿਸਟਰ ਮਿਸਟਰ ਟੌਮ ਡੁਗੈਂਡਥ ਜਿਹੜਾ ਉਹ 3 ਰੋਜ਼ਾ ਭਾਰਤ ਦੇ ਦੌਰੇ ਤੇ ਹੈ ਜੀ। ਆਲਰੇਡੀ ਅਸੀਂ ਬ੍ਰਿਟਨ ਦਾ ਟਰੈਕ ਰੈਕੋਰਡ ਜਿਹੜਾ ਉਹ ਦੇਖਦੇ ਹਾਂ ਕਿ ਕਿਵੇਂ ਭਾਰਤ ਦੇ ਲਈ ਉਹ ਕਿਸ ਹੱਦ ਤੱਕ ਜਾਂਦੇ ਨੇ। ਹਾਲਾਂ ਉਹਨਾਂ ਦੇ ਵਪਾਰਕ ਇੰਟਰਸਟ ਜੁੜੇ ਹੋਏ ਨੇ। ਹੁਣ ਦੇ ਕੰਟੈਕਸਟ ਦੇ ਵਿੱਚ ਅਵਤਾਰ ਸਿੰਘ ਖੰਡੇ ਦਾ ਜਿਸ ਅੰਦਾਜ਼ ਦੇ ਵਿੱਚ ਮਰਡਰ ਹੋਇਆ ਕੈਮੀਕਲ ਵੈਪਨ ਰਾਹੀਂ, ਜਿਵੇਂ ਯੂਕੇ ਨੇ ਵੀਜ਼ਾ ਡਿਨਾਈ ਕੀਤਾ ਉਹਨਾਂ ਦੀ ਮਦਰ ਨੂੰ ਔਰ ਸਿਸਟਰ ਨੂੰ, ਇੰਡੀਆ ਨੇ ਡੈਡ ਬੋਡੀ ਲੈਣ ਤੋਂ ਨਾ ਕੀਤੀ ਕਿ ਭਾਰਤੀ ਸਿਟੀਜ਼ਨ ਨਹੀਂ ਨੇ। ਇਹਨਾਂ ਹਾਲਾਤਾਂ ਦੇ ਵਿੱਚ ਕਿੰਨਾ ਦਬਾਅ ਭਾਰਤ ਨੇ ਬਣਾਇਆ ਹੋਇਆ ਹੈ। ਉਹਨਾਂ ਦੀ NIA ਟੀਮ ਉਹਨੂੰ ਉੱਥੇ ਲਿਆ ਕੇ ਕਿਵੇਂ ਉਹਨਾਂ ਦੀਆਂ ਜੋ ਉਹਨਾਂ ਦਾ ਆਪਣੇ ਰੈਕੋਰਡ ਦੀਆਂ ਤਸਵੀਰਾਂ ਦਿਖਾ ਕੇ ਫਿਰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਭਾਰਤੀ ਕੁੱਤਿਆਂ ਦੇ ਸਾਹਮਣੇ ਸੁੱਟਿਆ। NIA ਨੇ 31 ਥਾਵਾਂ ਤੇ ਪੰਜਾਬ ਹਰਿਆਣੇ 'ਚ ਰੀਡ ਕਰਕੇ ਉਹਨਾਂ ਨੂੰ ਹਰਾਸ ਕੀਤਾ ਔਰ ਹੁਣ ਇਹ ਜਿਹੜਾ ਸਿਕਿਉਰਿਟੀ ਮਿਨਿਸਟਰ ਟੌਮ ਡੁਗੈਂਟ ਜਿਹੜਾ ਦਿੱਲੀ 'ਚ ਹੈ ਇਸ ਨੇ ਜਿਹੜੀ ਗੱਲ ਕਹੀ ਉਹ ਨਜ਼ਰ ਆ ਰਿਹਾ ਕਿ ਬਈ ਇਵੇਂ ਲੱਗਦਾ ਵੀ ਜਿਵੇਂ ਯੂਕੇ ਭਾਰਤ ਦਾ ਇੱਕ ਸੂਬਾ ਬਣ ਗਿਆ ਹੋਵੇ। ਔਰ ਮੈਂ ਹੈਡਲਾਈਨਸ ਹੀ ਪੜ੍ਹਾਂਗਾ। ਯੂਕੇ ਅਨਾਊਂਸਿਸ ਨਿਊ ਫੰਡਿੰਗ ਟੂ ਡੀਲ ਵਿਦ ਪ੍ਰੋ ਖਾਲਿਸਤਾਨੀ ਐਕਸਟ੍ਰੀਮਿਜ਼ਮ। ਹੁਣ ਇਹਦੇ 'ਚ ਦਹਿਸ਼ਤਗਰਦੀ ਦੀ ਗੱਲ ਨਹੀਂ ਹੈ, ਐਕਸਟ੍ਰੀਮਿਜ਼ਮ ਵਿਚਾਰਾਂ ਦੇ ਵਿੱਚ ਹੀ ਕਿਸੇ ਨੂੰ ਰੈਡੀਕਲ ਕਹਿ ਦਿਓ, ਐਕਸਟ੍ਰੀਮਿਸਟ ਕਹਿ ਦਿਓ ਕਿ ਇਹ ਫੰਡ ਈਵਨ ਜਿਹੜੇ ਪੀਸਫੁਲ ਤਰੀਕੇ ਨਾਲ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ ਉਹਨਾਂ ਨੂੰ ਦਬਾਉਣ ਲਈ ਹੈ। ਔਰ ਅਨਾਊਂਸਮੈਂਟ ਕਮਸ ਐਮਿਡ ਗਰੋਇੰਗ ਕੰਸਰਨ ਇਨ ਇੰਡੀਆ ਓਵਰ ਇਨਕਰੀਜ਼ਿੰਗ ਐਕਟੀਵਿਟੀਜ਼ ਆਫ ਪ੍ਰੋ ਖਾਲਿਸਤਾਨੀ ਐਲੀਮੈਂਟਸ ਇਨ UK ਕਿ ਇਹ ਇੰਡੀਆ ਨੂੰ ਖੁਸ਼ ਕਰਨ ਲਈ ਹੈ ਜਿਨ੍ਹਾਂ ਦਾ ਇਹ ਜਿਹੜਾ ਉਹ ਦਾਅਵਾ ਹੈ ਜਾਂ ਜਿਹੜੇ ਪ੍ਰਚਾਰ ਕਰ ਰਹੇ ਨੇ ਜੀ ਕਿ ਉੱਥੇ ਐਕਟੀਵਿਟੀ ਵੱਧ ਗਈ ਹੈ ਖਾਲਿਸਤਾਨ ਦੀ। ਔਰ ਇਸ ਦੀ ਡਿਟੇਲ 'ਚ ਉਹ ਕਹਿ ਰਿਹਾ ਕਿ ਵੀ ਅਸੀਂ ਜਿਹੜਾ ਡਿਊਰਿੰਗ ਏ ਮੀਟਿੰਗ ਵਿਦ ਐਕਸਟਰਨਲ ਅਫੇਅਰਸ ਮਿਨਿਸਟਰ S. ਜੈਸ਼ੰਕਰ ਇਨ ਨਿਊ ਦਿੱਲੀ, Minister Tugandhat announced new funding to enhance the UK's capability to tackle pro-Khalistan extremism. It said £95,000 investment, ਜਿਹੜਾ 1 ਕਰੋੜ ਬਣਦਾ will enhance the government's understanding of the threat posed by pro-Khalistan extremism, complementing the joint work already underway between UK and India through Joint Extremism Task Force. ਆਲਰੇਡੀ ਇਹਨਾਂ ਨੇ ਜੁਆਇੰਟ ਟਾਸਕ ਫੋਰਸ ਬਣਾਈ ਹੋਈ ਹੈ ਤੇ NIA ਨੂੰ ਹੀ ਉੱਥੇ ਐਕਸੈਸ ਦਿੱਤੀ ਹੈ ਤੇ ਉਹ ਤਾਂ ਕੈਨੇਡਾ ਨੇ ਕਿਹਾ ਨੋ NIA। ਇਹਨਾਂ ਨੇ ਇਹ ਵੀ ਕੀਤਾ, ਹੁਣ ਉੱਥੇ ਜਾ ਕੇ ਕਹਿ ਰਿਹਾ
ਅਸੀਂ 95,000 ਪਾਉਂਡ ਜਿਹੜਾ ਹੈ ਉਹ ਰੱਖਿਆ ਇਸੇ ਕੰਮ ਲਈ ਕਿ ਜੀ ਇਹ ਜਿਹੜਾ ਉਹਦੇ ਲਈ ਟਰਮ ਪ੍ਰੋ ਖਾਲਿਸਤਾਨੀ ਐਕਸਟ੍ਰੀਮਿਜ਼ਮ ਨੂੰ ਡੀਲ ਕਰਨ ਲਈ। ਫਿਰ ਇੰਡੀਆ ਕੀ ਕਹਿੰਦਾ? ਇੰਡੀਆ ਕਹਿੰਦਾ ਜੀ ਇਹ ਤਾਂ ਹੈ, ਹੁਣ ਇਹ ਦੂਸਰੀ ਹੈਡਲਾਈਨ ਹੈ ਇਹਦੇ ਵਿਜ਼ਿਟ ਦੇ ਦੌਰਾਨ, ਐਜ਼ ਇੰਡੀਆ ਸੀਕਸ ਡਿਪੋਰਟੇਸ਼ਨ UK minister discusses threat posed by pro-Khalistan extremism, acting jointly on countering threats, including pro-Khalistan extremism and migration, British envoy। ਹੁਣ ਉਹ ਬ੍ਰਿਟਿਸ਼ ਮਿਨਿਸਟਰ ਕਹਿ ਰਿਹਾ ਕਿ ਜੀ ਅਸੀਂ ਜੁਆਇੰਟ ਟਾਸਕ ਫੋਰਸ ਬਣਾਈ ਹੈ ਐਕਸਟ੍ਰੀਮਿਜ਼ਮ ਲਈ ਵੀ, ਖਾਲਿਸਤਾਨ ਦੇ ਮਾਈਗ੍ਰੇਸ਼ਨ ਲਈ ਵੀ, ਔਰ ਇੰਡੀਆ ਕਹਿ ਰਿਹਾ ਕਿ ਵੀ ਜਿਹੜੇ ਉੱਥੇ ਐਕਟਿਵ ਨੇ ਆਵਾਜ਼ ਚੁੱਕਦੇ ਨੇ ਉਹਨਾਂ ਨੂੰ ਇੰਡੀਆ ਭੇਜੋ। ਦੇਖੋ ਹੁਣ ਇਹ ਇਸ ਹੱਦ ਤੱਕ ਲਿਖ ਚੁੱਕੇ ਨੇ, ਔਰ ਮੈਂ ਹਾਲਾ ਲਿਖ ਤੋਂ ਬਹੁਤ ਲੰਬੀ ਹੈ ਔਰ ਮੇਰਾ ਥੋੜਾ ਜਿਹਾ ਗਲਾ ਵੀ ਅੱਜ ਸਾਥ ਨਹੀਂ ਦੇ ਰਿਹਾ, ਮੈਂ ਸਾਰੀ ਤਾਂ ਨਹੀਂ ਸ਼ੇਅਰ ਕਰ ਸਕਾਂਗਾ। ਸਵਿੰਦਰ ਸਿੰਘ ਥਾਂਦੀ ਹੋਰਾਂ ਨੇ ਜੋ ਕੁਛ ਡਿਪਲੋਮੈਟਿਕਲੀ ਇਸ ਪੀਰੀਅਡ ਦੇ ਵਿੱਚ ਜਿਹੜੀ ਪੋਸਟਰਿੰਗ ਉਹਨਾਂ ਨੇ ਆਪਣੀ ਲਿਖਤ ਦਾ ਸਬਜੈਕਟ ਵੀ ਇਹੀ ਦਿੱਤਾ ਹੈ, ਅੰਡਰਸਟੈਂਡਿੰਗ ਡਿਪਲੋਮੈਟਿਕ ਪੋਸਚਰਿੰਗ over assassination of ਭਾਈ ਅਵਤਾਰ ਸਿੰਘ ਖੰਡਾ and its ramifications। ਕਿ ਜਿਵੇਂ ਇੰਡੀਅਨ ਸਟੇਟ ਨੇ UK 'ਚ ਆ ਕੇ ਭਾਈ ਅਵਤਾਰ ਸਿੰਘ ਖੰਡੇ ਦਾ ਮਰਡਰ ਕੀਤਾ, ਇਹਦੀਆਂ ਕੀ ਰੈਮੀਫਿਕੇਸ਼ਨਸ ਹੋਈਆਂ, ਕਿਵੇਂ ਅਸਰਅੰਦਾਜ਼ ਹੋਇਆ ਬਾਕੀ ਘਟਨਾਵਾਂ ਤੇ, ਔਰ ਉਹਦੇ ਥੱਲੇ ਰਸ਼ੀਆ, ਚਾਈਨਾ, ਈਰਾਨ, ਇਹਨਾਂ ਸਾਰਿਆਂ ਦੀ ਕੀ ਪੋਸਟਰਿੰਗ ਉਹਨਾਂ ਨੇ ਬੜੀ ਡੀਟੇਲ ਦੇ ਵਿੱਚ ਜਿਹੜੀ ਆ ਉਹ ਟਾਈਮ ਲਾਈਨ ਦਿੱਤੀ ਹੈ, ਜਿਹੜੀ ਮੈਂ ਸਾਰੀ ਨਹੀਂ ਡਿਸਕਸ ਕਰ ਸਕਦਾ, ਪਰ ਉਹਨਾਂ ਨੇ ਜਿਹੜੀ 5 ਜੂਨ ਤੋਂ ਸ਼ੁਰੂ ਕਰਕੇ ਕਿ ਵੀ ਪਹਿਲਾ ਜਿਹੜਾ 5 ਜੂਨ ਨੂੰ ਇਸੇ ਸਾਲ ਦੇ ਕੈਨੇਡਾ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਾਰਡੀ ਥਾਮਸ ਨੇ ਕਿਹਾ ਸੀ ਕਿ ਇੰਡੀਆ ਜਿਹੜਾ ਹੈ ਉਹ ਇੰਟਰਫੀਅਰ ਕਰ ਰਿਹਾ ਹੈ ਜਿਹੜਾ ਕੈਨੇਡਾ ਦੇ ਮਾਮਲੇ 'ਚ। ਸੋ ਇਹ ਪਹਿਲੀ ਐਡਮਿਸ਼ਨ ਸੀ ਕੈਨੇਡਾ 'ਚ ਇਸ ਲੈਵਲ ਦੇ ਆਫੀਸ਼ੀਅਲ ਦੀ। 15 ਤਰੀਕ ਨੂੰ ਭਾਈ ਅਵਤਾਰ ਸਿੰਘ ਖੰਡਾ ਜਿਹੜਾ ਹੈ ਉਹ UK ਦੇ ਵਿੱਚ ਉਹਨਾਂ ਦਾ ਅੰਤ ਹੋ ਜਾਂਦਾ ਹੈ, ਔਰ ਇੰਡੀਅਨ ਸਟੇਟ ਮੀਡੀਆ, ਸੋਸ਼ਲ ਮੀਡੀਆ ਇਹਨੂੰ ਕਲੇਮ ਕਰਦਾ ਹੈ ਕਿ ਅਸੀਂ ਬਦਲਾ ਲੈ ਲਿਆ, ਇਹ ਰਾ ਆਪਰੇਸ਼ਨ ਹੈ, ਔਰ ਇਹ ਜਿਹੜਾ ਅਵਤਾਰ ਸਿੰਘ ਖੰਡਾ ਹੈ ਇਹ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਹੈੱਡ ਸੀ ਔਰ ਅਸੀਂ ਕੰਮ ਮੁਕਾ ਦਿੱਤਾ। ਹੁਣ ਇਹ ਜਿਹੜੀ ਕੈਨੇਡਾ 'ਚ ਇੰਟਰਫੀਅਰੈਂਸ ਦੀ ਗੱਲ ਸਿਕਿਉਰਿਟੀ ਐਡਵਾਈਜ਼ਰ ਬੀਬੀ ਕਹਿੰਦੀ ਹੈ, ਉਸ ਤੋਂ 10 ਦਿਨ ਬਾਅਦ 5 ਜੂਨ ਨੂੰ ਉਹ ਇਹ ਕੈਨੇਡਾ 'ਚ ਕਹਿੰਦੀ ਹੈ 15 ਜੂਨ ਨੂੰ ਜਿਹੜਾ ਹੈ ਅਵਤਾਰ ਸਿੰਘ ਖੰਡੇ ਦਾ ਜਿਹੜਾ ਹੈ ਉਹ ਐਂਡ ਹੋ ਜਾਂਦਾ ਹੈ ਔਰ ਇੰਡੀਆ ਉਹਨੂੰ ਸੈਲੀਬ੍ਰੇਟ ਕਰਦਾ। 21 ਤਰੀਕ ਨੂੰ 18 ਤਰੀਕ ਨੂੰ ਆਲਮੋਸਟ 3 ਦਿਨ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੋ ਜਾਂਦਾ ਹੈ ਗੁਰਦੁਆਰੇ ਦੇ ਬਾਹਰ। ਹੁਣ ਤੁਸੀਂ ਉਹ ਟਾਈਮ ਲਾਈਨ ਜਿਵੇਂ ਇਹਨਾਂ ਨੇ ਥਾਂਦੀ ਸਾਹਿਬ ਨੇ ਕੱਢੀ ਹੈ, ਉਹਨਾਂ ਨੇ ਕਿਹਾ ਜੀ 21-22 ਤਰੀਕ ਨੂੰ ਮੋਦੀ ਅਮਰੀਕਾ 'ਚ ਆ ਜਾਂਦਾ ਹੈ, ਔਰ ਅਸੀਂ ਇਹ ਦੇਖਦੇ ਹਾਂ ਕਿ ਤਿੰਨਾਂ ਹੀ ਪੰਜਵੜ ਵੀ ਔਰ ਖੰਡਾ ਵੀ ਔਰ ਨਿੱਜਰ ਦੇ ਮਰਡਰ ਨੂੰ ਵੀ ਸੈਲੀਬ੍ਰੇਟ ਕੀਤਾ ਹੈ। ਉਹਨਾਂ ਦੇ ਨਾਨ ਸਟੇਟ ਐਕਟਰ ਨੇ, ਸੋ ਕਾਲਡ ਯੂਟਿਊਬਰਸ, ਉਹ ਮੇਜਰ ਗੋਬਰ ਆਰੀਆ ਹੋਏ ਜਾਂ ਦੂਜੇ ਸਾਰੇ ਉਸ ਨਸਲ ਦੇ ਲੋਕ ਹੋਣ। 21 ਤੋਂ 24 ਤੱਕ ਮੋਦੀ USA 'ਚ ਹੈ। 29 ਜੂਨ ਨੂੰ ਇਜ਼ਰਾਈਲਸ ਮੋਸਾਦ ਨੈਬਸ ਸਾਈਪਰਸ ਟੈਰਰ ਪਲਾਟ ਅਸੈਸਨ ਇਨ ਈਰਾਨ। ਮੋਸਾਦ ਨੇ ਕਲੇਮ ਕੀਤਾ ਕਿ ਜੀ ਇਹ ਜਿਹੜਾ ਉਹਨਾਂ ਨੇ ਸਾਡਾ ਮਾਰਨਾ ਸੀ ਬੰਦਾ, ਅਸੀਂ ਜਿਹੜਾ ਹੈ ਉਹ ਫੜ ਲਿਆ। 3 ਜੁਲਾਈ ਨੂੰ ਯਾਨੀ ਇਸ ਤੋਂ ਆਲਮੋਸਟ 4 ਦਿਨ ਬਾਅਦ ਜੈ ਸ਼ੰਕਰ ਜਿਹੜਾ ਹੈ ਉਹ SCO ਦੀ ਮੀਟਿੰਗ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਖਾਲਿਸਤਾਨ ਨੂੰ ਸਲੈਮ ਕਰਦਾ ਹੈ, ਖਾਲਿਸਤਾਨ ਦੇ ਅਗੇਂਸਟ ਲਾਈਨ ਲੈਂਦਾ ਹੈ। ਔਰ ਇਸੇ ਹੀ ਦਿਨ ਈਰਾਨ ਜਿਹੜਾ ਹੈ ਉਹ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਦਾ ਮੈਂਬਰ ਬਣਦਾ ਹੈ। ਫਿਰ 4 ਜੁਲਾਈ ਨੂੰ US UK ਕੰਡੈਮ ਹਾਂਗਕਾਂਗ ਬਾਉਂਟੀਜ਼ ਫॉर ਐਗਜ਼ਾਈਲਡ ਪੋਲੀਟੀਕਲ ਡਿਸੀਡੈਂਟਸ ਇਨ ਚਾਈਨਾ। ਹੁਣ ਜਿਹੜੀਆਂ ਰੈਮੀਫਿਕੇਸ਼ਨਸ ਨੇ ਕਿ ਜਿਉਂ ਹੀ ਅਵਤਾਰ ਸਿੰਘ ਖੰਡੇ ਦਾ ਇਹਨਾਂ ਦੀਆਂ ਏਜੰਸੀਆਂ ਮਰਡਰ ਕਰਦੀਆਂ ਨੇ, ਚਾਈਨਾ ਡਿਕਲੇਅਰ ਕਰ ਦਿੰਦਾ ਹੈ ਕਿ ਵੀ ਜਿਹੜੇ ਹਾਂਗਕਾਂਗ ਦੇ ਭਗੌੜੇ ਨੇ UK 'ਚ ਲੁਕੇ ਹੋਏ ਨੇ ਉਹਨਾਂ ਦੇ ਇਨਾਮ ਰੱਖ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਵੀ ਕਿਉਂ ਇਹ ਰੈਮੀਫਿਕੇਸ਼ਨ ਹੈ ਕਿਉਂਕਿ ਇੰਡੀਅਨ ਏਜੰਸੀਆਂ ਨੇ ਜਿਵੇਂ ਖੁੱਲ੍ਹ ਕੇ ਉੱਥੇ ਐਕਟ ਕੀਤਾ ਹੈ ਅਵਤਾਰ ਸਿੰਘ ਖੰਡੇ ਦੇ ਔਰ ਇੱਧਰ ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ, ਚਾਈਨਾ ਨੂੰ ਵੀ ਮੌਕਾ ਮਿਲ ਗਿਆ। ਇਹ ਉਹਦੀ ਡਿਪਲੋਮੈਟਿਕ ਜਿਹੜੀ ਹੈ ਉਹ ਰੈਮੀਫਿਕੇਸ਼ਨ ਹੈ ਕਿ ਵੀ ਕੀ ਹੋਈ। ਔਰ US UK ਜਿਹੜਾ ਉਹ ਕੰਡੈਮ ਕਰਦਾ ਹੈ ਚਾਈਨਾ ਦੀ ਇਸ ਲਾਈਨ ਨੂੰ। ਫਿਰ ਜਿਹੜਾ
4 ਜੁਲਾਈ ਨੂੰ ਇੰਡੀਅਨ ਮੀਡੀਆ ਬਿਲਡਸ ਏ ਨੈਰੇਟਿਵ ਅਰਾਊਂਡ ਅਰਸਨ ਅਟੈਕ ਐਟ ਇੰਡੀਅਨ ਕੌਂਸੂਲੇਟਸ ਇਨ ਸੈਨ ਫਰਾਂਸਿਸਕੋ USA। ਉਹ ਸਾਰੀ ਕਹਾਣੀ ਨੂੰ ਬਣਾਉਂਦੇ ਨੇ। ਫਿਰ ਇੱਕ ਦਿਨ ਬਾਅਦ ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਡੈਥ ਦੀ ਫੇਕ ਨਿਊਜ਼ ਸੋਸ਼ਲ ਮੀਡੀਆ ਦੇ ਉੱਤੇ ਲਿਆਂਦੀ ਜਾਂਦੀ ਹੈ। 12-13 ਨੂੰ ਜਿਹੜਾ ਇਰਾਨੀਅਨ ਪ੍ਰੈਜ਼ੀਡੈਂਟ ਜਿਹੜੇ ਅੱਗੇ ਨਹੀਂ ਸੀ ਗਏ, ਹੁਣ ਹਾਲਾਤ ਕਿਉਂਕਿ ਨਾਈਜਰ ਦੇ ਉਹ ਸਾਰੇ ਤੋਂ ਬਾਅਦ ਵੀ ਬਦਲੇ, ਫਰਾਂਸ ਉੱਥੋਂ ਬਾਹਰ ਹੋਇਆ, ਉਹ ਕੀਨੀਆ, ਯੂਗਾਂਡਾ, ਜ਼ਿਆਂਬਵੇ ਜਿਹੜੇ ਨੇ ਉਹ ਐਂਟੀ ਵੈਸਟ ਸੈਂਟੀਮੈਂਟ ਜਿੱਥੇ ਉਹਦਾ ਦੌਰਾ ਕਰਦੇ ਨੇ ਇਰਾਨ। 15 ਜੁਲਾਈ ਨੂੰ ਜੈ ਸ਼ੰਕਰ ਟੇਕਸ ਅਪ ਇਸ਼ੂ ਆਫ ਖਾਲਿਸਤਾਨ ਵਿਦ ਹਿਸ ਕੈਨੇਡੀਅਨ ਕਾਊਂਟਰ ਪਾਰਟ ਮੈਲੇਨ ਜੋਲੀ ਐਟ ਏਸ਼ੀਆਨ ਇਨ ਜਕਾਰਤਾ, ਇੰਡੋਨੇਸ਼ੀਆ। ਹੁਣ ਇੱਕ SCO ਹੈ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ, ਦੂਸਰੀ ਏਸ਼ੀਆਨ ਹੈ ASEAN, ਔਰ ਜੈ ਸ਼ੰਕਰ ਨੇ ਦੋਨੋਂ ਫੋਰਮਸ ਦੇ ਉੱਤੇ ਹੀ ਖਾਲਿਸਤਾਨ ਦੇ ਖਿਲਾਫ ਬੋਲਿਆ। ਹੁਣ ਇੰਟਰਨੈਸ਼ਨਲ ਪੋਸਚਰਿੰਗ ਕਿਵੇਂ ਬਣਦੀ ਹੈ ਜਾਂ ਬਦਲਦੀ ਹੈ। ਫਿਰ ਉਹਨਾਂ ਨੇ ਕਿਹਾ ਵੀ 21 ਜੁਲਾਈ ਨੂੰ US ਕਾਂਗਰਸਮੈਨ ਟ੍ਰੈਂਟ ਫਰੈਂਕਸ ਖੁੱਲ੍ਹ ਕੇ ਬਿਆਨ ਦਿੰਦਾ ਹੈ ਜਿਹੜਾ ਵਾਰਨਸ ਇੰਡੀਆ ਓਵਰ ਕਿਲਿੰਗਸ ਆਫ ਪੋਲੀਟੀਕਲ ਐਂਡ ਰਿਲੀਜੀਅਸ ਡਿਸੀਡੈਂਟਸ ਇਨ ਔਨ ਕਿ ਜੇ ਤੁਸੀਂ ਅਮਰੀਕਾ ਦੀ ਧਰਤੀ ਦੇ ਉੱਤੇ ਕੋਈ ਇਸ ਕਿਸਮ ਦੀ ਕਰਤੂਤ ਕੀਤੀ ਤਾਂ ਫਿਰ ਅਸੀਂ ਤੁਹਾਡਾ ਜਿਹੜਾ ਉਹ ਨੱਕ ਰਗੜਾਂਗੇ ਫੜ ਕੇ ਔਰ ਤੁਹਾਨੂੰ ਉਹਦੇ ਲਈ ਜਵਾਬਦੇਹ ਬਣਾਵਾਂਗੇ। ਫਿਰ ਉਹਨਾਂ ਨੇ ਨਾਈਜਰ ਦੇ ਵਿੱਚ ਕੂ ਹੁੰਦਾ ਹੈ ਔਰ ਇਹ 28 ਜੁਲਾਈ ਨੂੰ ਇੰਡੀਅਨ ਸਟੇਟ ਡਿਕਲੇਅਰ ਕਰ ਦਿੰਦੇ ਕਿ ਅਵਤਾਰ ਸਿੰਘ ਖੰਡਾ ਤਾਂ ਭਾਰਤ ਦਾ ਸ਼ਹਿਰੀ ਨਹੀਂ ਹੈ। ਉਸ ਤੋਂ 2 ਦਿਨ ਬਾਅਦ ਜਿਹੜਾ UK ਵੀ ਉਹਦੀ ਮਾਤਾ ਚਰਨਜੀਤ ਕੌਰ ਔਰ ਭੈਣ ਜਸਪ੍ਰੀਤ ਕੌਰ ਨੂੰ ਵੀਜ਼ਾ ਦੇਣ ਤੋਂ ਨਾ ਕਰ ਦਿੰਦੇ ਨੇ। ਔਰ ਇਹ ਜਿਹੜਾ ਫਿਰ UK ਹੋਮ ਸੈਕਟਰੀ ਇਸ਼ੂ ਸਟੇਟਮੈਂਟ, ਇਹ ਸਾਰਾ ਕਿਉਂਕਿ ਕਾਫੀ ਆਮ ਸ਼ਾਇਦ ਰੀਡਰਸ ਲਈ ਕਾਫੀ ਇਹ ਕੰਪਲੈਕਸ ਹੋਏ, ਲੇਕਿਨ ਮੈਂ ਕਿਉਂਕਿ ਉਹ ਬੜੀ ਮਿਹਨਤ ਦੇ ਨਾਲ ਉਹਨਾਂ ਨੇ, ਔਰ ਮੇਰੇ ਲਈ ਤਾਂ ਬਹੁਤ ਯੂਜ਼ਫੁਲ ਹੈ ਜਿਹੜੀ ਜਿਵੇਂ ਵੀ ਉਹਨਾਂ ਨੇ ਕੇਸ ਬਿਲਡ ਕੀਤਾ। ਹੁਣ ਇਸ ਸਾਰੇ ਤੋਂ ਇਹ ਟਾਈਮਲਾਈਨ ਦੇ ਕੇ ਉਹਨਾਂ ਨੇ ਕਿਹਾ ਪੁਆਇੰਟਸ ਟੂ ਕੰਸੀਡਰ ਭਾਈ ਖੰਡਾ's ਡੈਥ। ਪਹਿਲਾ, ਇਟਸ ਵਾਈਟਲ ਟੂ ਅੰਡਰਸਟੈਂਡ that Bhai Avatar Singh Khanda was a victim of political assassination by Indian state। ਇਹਦੇ ਬਾਰੇ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਦਾ ਸਿਆਸੀ ਕਤਲ ਸੀ ਇੰਡੀਅਨ ਸਟੇਟ ਵੱਲੋਂ। All resources available were deployed by the Indian state and UK government to downplay the killing and diffuse the crisis। ਨਾ ਇੰਡੀਆ ਨੇ ਨਾ UK ਨੇ, ਅਦਰਵਾਈਜ਼ ਇੱਕ ਜਿਹੜਾ ਉਹਨਾਂ ਦੀ ਮਦਰ ਔਰ ਸਿਸਟਰ ਨੂੰ ਵੀਜ਼ਾ ਡਿਨਾਈ ਕਰਦਾ, ਦੂਜਾ ਉਹਦੀ ਸਿਟੀਜ਼ਨ ਹੋਣ ਨੂੰ ਹੀ ਡਿਨਾਈ ਕਰ ਦਿੰਦਾ ਹੈ ਡੈਡ ਬੋਡੀ ਲੈਣ ਤੋਂ, ਇਹਨੂੰ ਡਾਊਨ ਪਲੇ ਕੀਤਾ ਜਾਂਦਾ। ਫਿਰ ਦੇ ਹੈਵ ਬੀਨ ਸਕਸੈਸਫੁਲ ਟੂ ਸਮ ਐਕਸਟੈਂਟ। ਉਹਨਾਂ ਨੇ ਕਿਹਾ ਜੀ ਸਿੱਖਾਂ ਦਾ ਵੀ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਮੰਨਣ ਲੱਗ ਗਿਆ ਸੀ ਕਿ ਸ਼ਾਇਦ ਬਿਮਾਰੀ ਨਾਲ ਕੈਂਸਰ, ਬਲੱਡ ਕੈਂਸਰ, ਇਹ ਉਹ ਉਹਨਾਂ ਨੇ ਕਿਹਾ। ਔਰ ਉਹਨਾਂ ਨੇ ਕਿਹਾ ਕਿ ਵੀ ਇਸ ਸਾਰੇ ਪੀਰੀਅਡ ਦੇ ਵਿੱਚ ਕਿਸੇ ਨੇ ਵੀ ਜਿਹੜਾ ਉਹ ਸਵਾਲ ਨਹੀਂ ਪੁੱਛੇ। ਈਵਨ ਜਿਹੜਾ ਬ੍ਰਿਟਿਸ਼ ਮੀਡੀਆ, ਜਦੋਂ ਇੰਨਾ ਹਾਈ ਪ੍ਰੋਫਾਈਲ ਕੇਸ ਹੈ, ਸੱਚ ਹਾਈ ਪ੍ਰੋਫਾਈਲ ਜੇ ਉਹਨਾਂ ਨੂੰ ਟੈਰਰਿਸਟਿਕ ਹੈ ਕਿ ਵੀ ਜੇ ਇਹਨੂੰ ਬ੍ਰਿਟਿਸ਼ ਹੋਇਆ ਤਾਂ ਮਾਰਿਆ ਗਿਆ, ਜੋ ਇੰਡੀਅਨ ਮੀਡੀਆ ਨੇ ਕਿਹਾ ਹਾਊ ਕਮ none of the national newspapers and news channel in UK not cover such a sensational story। ਕਿਉਂ ਨਹੀਂ ਕਵਰ ਕੀਤੀ? ਕਿਉਂਕਿ ਇਹ ਇਨ ਕਾਹੂਟਸ ਨੇ, ਜਿਵੇਂ ਅਸੀਂ ਕਿਹਾ ਕਿ ਵੀ ਡਾਂਸਿੰਗ ਔਨ ਦਾ ਟਿਊਨ ਔਰ ਉਹ ਸਬਸਰਵੀਐਂਟ ਰੋਲ। ਔਨ ਦਾ ਅਦਰ ਹੈਂਡ ਭਾਈ ਨਿੱਜਰ's ਡੈਥ ਵਾਜ਼ ਕਵਰਡ ਬਾਈ ਕੈਨੇਡੀਅਨ ਮੀਡੀਆ। ਹੁਣ ਉਹੀ ਘਟਨਾ ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ ਕੈਨੇਡੀਅਨ ਮੀਡੀਆ ਉਹਨੂੰ ਕਵਰ ਕਰਦਾ ਹੈ। ਅਵਤਾਰ ਸਿੰਘ ਖੰਡੇ ਦੇ ਕੇਸ ਦੇ ਉੱਤੇ ਬਿਲਕੁਲ ਮਿੱਟੀ ਪਾਉਣ ਦੀ ਲਾਈਨ ਹੈ। ਫਿਰ ਉਹਨਾਂ ਨੇ ਕਿਹਾ ਕਿ ਵਾਈ ਡਿਡ ਇੰਡੀਆ ਸੋ ਕੁਇਕਲੀ ਐਂਡ ਸੋ ਕਾਵਰਡਲੀ ਵਾਸ਼ ਇਟਸ ਹੈਂਡ ਫਰੋਮ ਭਾਈ ਖੰਡਾ ਸਿਟੀਜ਼ਨਸ਼ਿਪ ਐਂਡ ਹਿਜ਼ ਲਵਡ ਵਨਸ ਵਰ ਡਿਨਾਈਡ ਵੀਜ਼ਾ ਟੂ UK। ਇਹ ਉਹਨਾਂ ਨੇ ਜਿਹੜਾ ਪੁਆਇੰਟਸ ਟੂ ਕੰਸੀਡਰ। ਦੂਜਾ ਰੈਮੀਫਿਕੇਸ਼ਨਸ, ਉਹਨਾਂ ਨੇ ਕਿਹਾ ਵੀ ਵਿਦ ਇਨ ਡਿਪਲੋਮੈਟਿਕ ਕੁਆਰਟਰਸ ਆਫ ਡਿਫਰੈਂਟ ਕੰਟਰੀਜ਼ ਕੀ ਰੈਮੀਫਿਕੇਸ਼ਨਸ ਹੋਈਆਂ। ਇਜ਼ਰਾਈਲ ਮੋਸਾਦ ਫਾਇਲਸ ਏ ਪਲਾਟ ਵਿਦ ਇਨ ਈਰਾਨ ਬਾਈ IR, ਉਹਨਾਂ ਦੀ ਰੈਵੋਲੂਸ਼ਨਰੀ ਗਾਰਡ ਨੂੰ IRGC ਕਹਿੰਦੇ ਨੇ, ਟਰਾਈਂਗ ਟੂ ਅਸੈਸੀਨੇਟ ਏ ਬਿਜ਼ਨਸਮੈਨ ਇਨ ਨਾਰਥ ਸਾਈਪਰਸ। ਚਾਈਨਾ ਦਾ ਕੀ ਹੈ, UK ਦਾ ਕੀ ਹੈ, ਇੰਡੀਆ ਦੇ ਮੈਂ ਹਵਾਲੇ ਨਾਲ ਜੈ ਸ਼ੰਕਰ realizes that his propaganda mouthpiece have actually worsened the crisis because UK's silence has opened all avenues for other countries to target their dissidents abroad। ਹੁਣ ਉਹਨਾਂ ਨੇ ਇੰਡੀਅਨ ਰਾਹ ਨੇ ਰਿਅਲਾਈਜ਼ ਕੀਤਾ ਜੈ ਸ਼ੰਕਰ ਨੇ ਕਿ ਵੀ ਇਹ ਤਾਂ ਕੰਮ ਪੁੱਠਾ ਪੈ ਗਿਆ, ਕਿਉਂਕਿ ਜੋ ਅਸੀਂ ਕੰਮ ਕਰਵਾਇਆ ਉਹਦਾ ਬਹਾਨਾ ਲੈ ਕੇ ਚਾਈਨਾ ਨੇ ਵੀ ਔਰ ਬਾਕੀ ਵੀ ਹੁਣ ਟਾਰਗੇਟ ਕਿਲਿੰਗ ਤੇ ਆ ਗਏ। ਤੇ ਇਹਨੂੰ ਜਸਟੀਫਾਈ ਕਰਨ ਲਈ, ਟੂ ਜਸਟੀਫਾਈ ਦਾ ਕਿਲਿੰਗਸ, ਹੀ ਸਲੈਮਸ ਖਾਲਿਸਤਾਨ ਬੋਥ ਐਟ SCO ਐਂਡ ਦੈਨ ਏਸ਼ੀਆਨ, ਕਿ ਦੋਨਾਂ ਥਾਵਾਂ ਤੇ ਉਹ ਕੰਡੈਮ ਕਰਦਾ। ਕੈਲਸ ਜੈ ਸ਼ੰਕਰ ਅੰਡਰ ਪ੍ਰੈਸ਼ਰ ਫਰੋਮ UK ਐਂਡ ਵੈਸਟ ਟਰਾਈਜ਼ ਟੂ ਡਿਫਿਊਜ਼ ਦਾ ਸਿਚੁਏਸ਼ਨ
by stressing on security for Indian diplomats in Canada and USA कि आप वो एग्रेसर ने, हमलावर ने, टारगेट किलिंग्स करा रहे ने, पर विक्टिम कार्ड खेलना शुरू करता है कि जी साडे डिप्लोमैटां नूं खतरा है, कनेडा च खतरा है, अमरीका च खतरा है, यूके च खतरा है, एक्स्ट्रा सिक्योरिटी। और इससे जो ही जड़ा अरसन अटैक सैन फ्रांसिस्को करवाया गया ऑर्केस्ट्रेटेड है। फिर उन्होंने यूएस का किया, भी ट्रेंट फ्रैंक्स ने किया, इंडिया ने जड़ा है वो अपना डिप्लोमैटिक प्रेशर इज सो सवीयर ऑन इंडिया फ्रॉम यूके that it decided to declare Pai Khanda was not an Indian citizen. The main reasons उन्होंने फिर इस सारे दे उत्ते दिते ने, मैं घड़ी वाल भी देख रहे हैं और इस सारे दे चलते हैं। फिर उन्होंने एंड दे विच जिहड़ा है इसका तीसरा हेडलाइन है उन्हों दी जियोपोलिटिकल इंप्लीकेशंस कि इहदियां की इंप्लीकेशंस ने। It is fair to say that foreign interference has soured diplomatic relations between countries over the past few years. Coup in Niger is yet another episode wherein diplomatic relations will be tested even further, and Thai-West sentiment has paved way for Russians to take over. Wagner forces have already expressed their interest in taking over the country and restoring order. Why is Niger so significant? ਹੁਣ ਇਹ ਨਾਈਗਰ ਜਿਹੜਾ ਕੂ ਹੋਇਆ, ਫਰਾਂਸ ਨੂੰ ਬਾਹਰ ਕੱਢਿਆ, ਅਫਰੀਕਨ ਕੰਟਰੀਜ਼ ਉੱਥੇ ਡੈਮੋਕ੍ਰੇਸੀ ਰੀਸਟੋਰ ਕਰਨੀਆਂ ਚਾਹੁੰਦੇ ਨੇ, ਰਸ਼ੀਆ ਦਾ ਇੰਟਰਸਟ ਹੈ, ਵੈਗਨਰ ਜਿਹੜੇ ਉਹਨਾਂ ਦੇ ਉਹ ਫ੍ਰੀਲੈਂਸਰ ਜਿਹੜੇ ਨੇ ਉਹ ਜਿਹਨੂੰ ਤੁਸੀਂ ਮਰਸਨਰੀ ਕਹੋ, ਉਹ ਵੀ ਇੰਟਰਸਟ ਦਿਖਾ ਰਹੇ ਨੇ ਕਿ ਵੀ ਰਸ਼ੀਆ ਇੰਟਰਵੀਨ ਕਰੇ। ਵੈਗਨਰ ਗਰੁੱਪ ਨੇ ਕਿਹਾ ਸੀ ਉੱਥੇ ਜਾਣ ਨੂੰ ਤਿਆਰ ਹੈ। ਹੁਣ ਨਾਈਜਰ ਕਿਉਂ ਇੰਪੋਰਟੈਂਟ ਹੈ? ਉਹਨਾਂ ਨੇ ਕਿਹਾ ਜੀ ਇਟਸ ਦਾ 4th largest producer of uranium and is one of the biggest suppliers of uranium to Europe. Where Russia's Wagner's taking over cuts the uranium supply line to Europe through Europe, says it has stocks for 3 years. Iran ਜਿਨ੍ਹਾਂ ਨੇ ਕਿਹਾ ਵੀ ਰਸ਼ੀਆ ਔਰ ਚਾਈਨਾ ਨਾਲ ਕਲੋਜ਼ ਰਿਲੇਸ਼ਨਸ ਨੇ, ਉਹਨਾਂ ਨੂੰ ਰੀਕਿੰਡਲ ਉਹਨਾਂ ਦੀ ਹੋਪ ਹੋਈ ਹੈ ਜਿਹੜੀ ਹੈ ਉਹ ਡਿਪਲੋਮੈਟਿਕ ਔਰ ਟ੍ਰੇਡ ਰਿਲੇਸ਼ਨਸ ਦੀ ਅਫਰੀਕਨ ਕੰਟਰੀਜ਼ ਨਾਲ, कीनिया, युगांडा, this. फिर उन्होंने कहा कि भी concluding, it is imperative for Sikh nation to understand the aftermaths of these political killings, which the Indian state doesn't want any Sikh to look into. कि भी इहदे उत्ते नज़रसानी करो. That is one reason, consequently, over the same period, we had narratives built on. कि भी ये इन्ना करौड़ा पै रहा सी कि उन्होंने narrative build किया मणिपुर वायलेंस, ਇਹ ਸਾਰਾ ਉਸ ਤੋਂ ਬਾਅਦ ਹੀ ਹੁੰਦਾ। ਨਿਊ ਵਾਇਲੈਂਸ ਜੋ ਹਰਿਆਣੇ 'ਚ ਮੁਸਲਮਾਨਾਂ ਦੇ ਖਿਲਾਫ, ਚੇਂਜਸ ਇਨ ਐਡਮਿਨਿਸਟ੍ਰੇਸ਼ਨ ਐਟ ਹਜ਼ੂਰ ਸਾਹਿਬ ਵੀ ਸਾਡਾ ਧਿਆਨ ਉੱਧਰ ਲੱਗ ਜਾਏ, ਉੱਧਰ ਲੱਗ ਜਾਏ। NIA ਰੇਡਸ 31 ਥਾਵਾਂ 'ਤੇ ਰੇਡ, ਮੈਨ ਮੇਡ ਫਲੱਡਸ ਇਨ ਨਾਰਥ ਇੰਡੀਆ, ਪੰਜਾਬ ਦੇ ਬਾਰੇ ਵੀ, ਔਰ ਉਹਨਾਂ ਦਾ ਕੰਕਲੂਡਿੰਗ ਪੈਰਾਗ੍ਰਾਫ ਹੈ। ਆਲ ਦੀਜ਼ ਇਵੈਂਟਸ ਹੈਵ ਹੈਪਨਡ ਓਵਰ ਟਾਈਮ ਟੂ ਕਵਰ ਦਾ ਕਿਲਿੰਗਸ, ਜਸਟੀਫਾਈ ਦਾ ਕਿਲਿੰਗਸ, ਰੀਸੈਟ ਡਿਪਲੋਮੈਟਿਕ ਟਾਈਜ਼ ਐਂਡ ਡਾਈਵਰਟ ਦਾ ਨੈਰੇਟਿਵ। ਔਰ ਉਹਦੇ 'ਚ ਸਾਰੇ 'ਚ ਕਾਮਯਾਬ ਨੇ। ਉਹਨਾਂ ਨੇ ਨੈਰੇਟਿਵ ਵੀ ਆਪਣਾ ਡਾਈਵਰਟ ਕੀਤਾ, ਮਨੀਪੁਰ ਨੂੰ ਹਜ਼ੂਰ ਸਾਹਿਬ ਕੱਢਤਾ, ਅੱਜ ਹੁਣ ਪੱਗ ਵਾਲਾ ਲੈ ਆਉਂਦਾ। ਇਹ ਸਾਰੇ ਦੇ ਵਿੱਚ once again it can be professed that Indian diplomacy is at its knees and is gradually ebbing away towards disaster. ਫੇਲਰ ਹੋ ਰਹੀ ਹੈ ਉਹਨਾਂ ਦੀ ਕਈ ਥਾਂ ਤੇ, ਡਿਜ਼ਾਸਟਰ ਵੱਲ ਜਾ ਰਹੇ ਨੇ। India's deplorable foreign and domestic policy has once again put the onus in Western diplomatic circles to stand up for righteousness, democracy and live up to its values. ਕਿ ਇਹਨਾਂ ਦੇ ਲਈ ਬਾਹਰ ਰੱਖ ਦਿੱਤੀ ਹੈ ਕਿ ਭਾਈ ਤੁਸੀਂ ਦੱਸੋ ਤੁਹਾਡੀ ਡੈਮੋਕ੍ਰੇਸੀ ਔਰ ਰਾਈਟੀਅਸਨੈਸ ਔਰ ਉਹਦੀਆਂ ਵੈਲਿਊਜ਼ ਕਿੱਥੇ ਨੇ। A lasting message to all the critics of Khalistan movement is that these political killings of soldiers of Khalistan who didn't enjoy any political power have had such serious and significant diplomatic repercussions. Imagine the consequences if the Sikh nation did enjoy its own political clout. ਕਿ ਇਹਦੇ ਬਾਵਜੂਦ ਕਿ ਵਿਚਾਰੇ ਨੇ ਹੱਥੇ ਮਾਰੇ ਨੇ, ਸਿੱਖਾਂ ਦਾ ਕੋਈ ਮੁਲਕ ਨਹੀਂ ਹੈ, ਲੇਕਿਨ ਜੇ ਉਸ ਨੇ ਸਾਰੀਆਂ ਡਿਪਲੋਮੈਟਿਕ ਚੇਂਜਸ, ਨਾਈਜਰ 'ਚ ਕੀ ਹੋ ਰਿਹਾ ਹੈ, ਈਰਾਨ ਨੇ ਕਿਵੇਂ ਰਿਐਕਟ ਕੀਤਾ, ਚਾਈਨਾ ਨੇ ਕਿਵੇਂ ਕੀਤਾ, ਕਿ ਸਿੱਖ ਫੈਕਟਰ ਦੀ ਇੰਪੋਰਟੈਂਸ ਕੀ ਹੈ। ਜੇ ਸਾਡੇ ਕੋਲ ਮੁਲਕ ਹੋਏ ਫਿਰ ਅਸੀਂ ਕਿੰਨੇ ਜਿਹੜੇ ਆ ਉਹ ਫੈਸਲਾ ਕੁਨ ਸਾਡਾ ਸਟੇਚਰ ਹੋਏਗਾ ਐਟ ਦਾ ਇੰਟਰਨੈਸ਼ਨਲ ਲੈਵਲ। Imagine the consequences if the Sikh nation did enjoy its own political clout. Lastly, hopefully, the families of our slain soldiers can find solace in the fact
that their assassinations did leave a lasting impact within the diplomatic circles and beyond, as contradicted by Indian state and its mouthpieces। ਉਹਨਾਂ ਨੇ ਕਿਹਾ ਜੀ ਘੱਟੋ ਘੱਟ ਉਹਨਾਂ ਦੇ ਪਰਿਵਾਰਾਂ ਨੂੰ ਇਹ ਜ਼ਰੂਰ ਇਸ ਦੀ ਤਸੱਲੀ ਹੋਏਗੀ ਕਿ ਉਹਨਾਂ ਦੇ ਜਿਹੜੇ ਖਾਲਿਸਤਾਨ ਦੇ ਸਿਪਾਹੀ ਸੀ ਉਹਨਾਂ ਦੇ ਪਰਿਵਾਰਾਂ ਦੇ ਉਹਨਾਂ ਨੂੰ ਕਿ ਭਾਈ ਉਹਨਾਂ ਦੀ ਕੁਰਬਾਨੀ ਨੇ ਘੱਟੋ ਘੱਟ ਜਿਹੜਾ ਡਿਪਲੋਮੇਸੀ ਦੇ ਵਿੱਚ ਇੱਕ ਲਾਸਟਿੰਗ ਇੰਪੈਕਟ ਛੱਡਿਆ ਔਰ ਇਹ ਸਾਰਾ ਹੀ ਜਿਹੜਾ ਭਾਰਤ ਹੈ ਉਸ ਦਾ ਐਕਸਪੋਜ਼ਰ ਵੀ ਹੋਇਆ। ਸੋ ਅਸੀਂ ਵੀਰ ਸਵਿੰਦਰ ਸਿੰਘ ਥਾਂਦੀ ਜੀ ਦਾ ਸ਼ੁਕਰੀਆ ਅਦਾ ਕਰਦੇ ਜੀ। ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣਾ ਬ੍ਰੇਕ। ਵਿਊਅਰਸ ਤੁਸੀਂ ਹੱਥ ਨਾਲ ਇਸ ਬਣੇ ਰਹਿਣਾ। ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।